और तकड़े मैच की शुरुआत होने लगी है। एक पासे टीम चंदर नगर जिन्हों रॉयल डायमंड्स जी बॉलिंग करती नजर आ रही है, दूजे पासे फामरा रोड रॉयल कैनन की टीम जी नजर आ रही है। लाल सामने कहते खेल मैदान दसू जी ने बाल जी ने बॉलर का नाम आप जरूर दस दिए भाई जी कौन है। चंदर नगर की कशिश भी ने कशिश ने बॉल करनी है और खेल मैदान के इस वेले एक पासे समीर है मेरे वीरो, दूजे पासे लकी केसर दुनिया का अर्थक योद्धा भी सामने कर गया मेरे वीरो। और खेल मैदान में कहते एक वड्डे मैच की शुरुआत हो जा रही है। न्यू चंदर नगर की टीम है जी और जी खेल भी नजर आ रही है भी न्यू चंदर नगर की टीम जी गुरनानकपुर के कोल जो न्यू चंदर नगर है ना जिसे कहते दशहरा बड़ा मशहूर है दशहरा ग्राउंड और पेड़ बसा हुआ नगर न्यू चंदर नगर उतों टीम चल के आई है। और खेल मैदान में जी बॉलिंग करती नजर आएगी एक पासे टीम जी न्यू चंदर नगर दूजे पासे थापड़ा रोड रॉयल कैनन रॉयल डायमंड्स की टीम जी सामना करती नजर आएगी है। इस वे बॉला पाउन भी मुंडा मेरे को तैयार और तैयार है। कशिश ने बॉल पाई है कशिश लाओ जी जल्दी ना बॉला पवा दिए भीरे बेनती है भी जल्दी ना बॉला पवा दिए आप मैच जल्दी ना शुरू करवा दिए भी समा अपने को थोड़ा समय की कदर करिए भी समा बड़ा बलवान है भी समय की अपना कदर करिए। और खेल मैदान में एक वाडा मैच शुरू होने वाले लाओ सामने कहते टीम का कप्तान भी अभी कशिश ने बॉल पानी है और पहली बॉल से पहली विकेट के उत्ते पाटी भाजी वालों 100 रुपये दिता जाना कि जी अभी कशिश कहते विकेट करता है नाल साडे प्रीति मैडम जी भी दसन गए। हाँ जी मनप्रीत जी लाओ सामने जो समीर सामने खड़ा मेरे वीरो कि जो समीर छक्का लाता ना पहली बॉल के उत्ते प्रीति मैडम जी कहते 500 दे देंगे भाई जी 500 दे देंगे लाओ जी सामने लक्की पेसर आ गया लक्की पेसर जो मुंडा फोल्ड करदा 100 रुपए साडे अमित भाजी वालों भी जे लक्की पेसर छक्का मार दे प्रीति मैडम कह दिया 500 दे देंगे भी 500 दे देंगे लक्की पेसर आ सामने दुनिया का अर्थक योद्धा भी छक्का 500 का आ नौजवान भाजी बाल तो बल्ले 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 भाजो नौजवान भाजो नौजवान भाजो नौजवान भज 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 रहा इको जो बाण मित्रो कि अच टकरे ने हाणिया हाण मित्रो कि राजा खेला गल लिखे लख लख दी प्रीति मैडम ने बड़ा मन किया लक्की पेसर दे 500 का छक्का होना हाय रब्बा हाय रब्बा चार दस भाजी बाइट दे के काले नाल आया क्योंकि मेला चुस्त दुरुस्ता तो मेला नहीं बमारा का तू मेलर बढ़ के देख मेलर मेला यारा का। और पहली बॉल इस वे सामने लक्की पेसर सामना करेगा एक बाइट बॉल फिर जुड़ गया है वाधू रन फिर जुड़ गया है प्रीति मैडम जी नाल साडे भाजी राज मलिक जी नाल अनीश मलिक भाजी और साडे जिन्हें भी वीर पुजे है जसपाल भाजी अपनी टीम लग गए हैं नाल कहते उधर अच जिन्हें भी वीर साडे अपने बढ़िया टीम बना के लगे लाओ सामने खेल मैदान में 4 रन के बाद लक्की पेसर ने कर दिया दुनिया का अर्थक योद्धा इहदी यारी कहते मेरे वीरो खेल मैदान में बड़े बड़े खिलाड़ियों के नाल है और खेल मैदान में 4 रन के बाद कहते नौजवान अपनी टीम की जोर देते हैं और कहते खेल मैदान में प्रेमी कहते भरावा वर्गा प्यारा धुने वर्ग यारी है। और खेल मैदान में इस वे मुंडा 4 रन के बाद करके लक्की पेसर दुनिया का अर्थक योद्धा
ਔਰ ਕਹਿੰਦੇ ਸਾਹਮਣੇ ਚਾਰ ਬੰਦੇ ਦਿੱਤੇ, ਚਾਰ ਦੇ ਵਿੱਚ ਕਹਿੰਦੇ ਇੱਕ ਮਨਾ ਕਰ ਗਿਆ, ਗੁਲਜਾਰ ਭਾਜੀ ਵੱਲੋਂ ਕਹਿੰਦੇ ਪਾਸੋਂ ਦਿੱਤਾ ਜਾਣਾ, ਵੀ ਗੁਲਜਾਰ ਭਾਜੀ ਕਹਿੰਦੇ ਜੇ ਆਪਣੇ ਗੁਲਜਾਰ ਕਹਿੰਦੇ ਭਾਜੀ ਕਹਿੰਦੇ ਆ ਵੀ ਛੱਕਾ ਮਾਰ ਦੇਣਾ, ਆਹ ਮੁੰਡਾ ਲੱਕੀ ਮਿਸਰ ਪਾਸੋਂ ਦੇ ਦਾਂਗੇ, ਪਰ ਕਸ਼ਿਸ਼ ਨੇ ਸੋਹਣੀ ਬਾਲ ਪਾ ਦਿੱਤੀ ਹੈ, ਵੀ ਕਸ਼ਿਸ਼ ਨੇ ਸੋਹਣੀ ਬਾਲ ਪਾ ਦਿੱਤੀ, ਵਾਹ ਓਏ ਕਸ਼ਿਸ਼, ਵਾਹ ਓਏ ਕਸ਼ਿਸ਼, ਬੰਨ ਕੇ ਖੜਾ ਦਿੱਤਾ ਮੁੰਡੇ ਤੇ, ਬੰਨ ਕੇ ਖੜਾ ਦਿੱਤਾ ਵੀ ਸੋਹਣੀ ਬਾਲ ਕਸ਼ਿਸ਼ ਨੇ ਪਾ ਦਿੱਤੀ ਹੈ, ਵੀ ਟੀਮ ਦਾ ਕਪਤਾਨ ਵੀ ਹੈ ਚੰਦਰ ਨਗਰ ਦੀ, ਚੰਦਰ ਨਗਰ ਦੀ ਟੀਮ ਦਾ ਕਪਤਾਨ ਵੀ ਹੈ, ਉਹ ਮੋੜ ਦਿੱਤਾ, ਉਹ ਮੋੜ ਦਿੱਤਾ, ਉਹ ਮੋੜ ਦਿੱਤਾ, ਵੀ ਰੱਬਾ ਤੇ ਰੱਬਾ ਵੇ ਸਾਨੂੰ ਮਾਹੀ ਦੀ ਉਡੀਕ ਸੀ, ਚੱਲ ਦੱਸੀ ਕੇਸ ਨਾਲ ਆਖਰੀ ਤਰੀਕ ਸੀ, ਬਾਦ ਸੁੱਕ ਕੇ ਬੋੜੇ ਨਾ ਮਾਲੀ, ਵੀ ਸੱਜਣਾ ਨੂੰ ਕੈਦ ਬੋਲ ਗਈ, ਜੀਪਾ ਆ ਗਈਆਂ ਕਚਹਿਰੀਓ ਖਾਲੀ, ਵੀ ਸੱਜਣਾ ਨੂੰ ਕੈਦ ਬੋਲ ਗਈ, ਵੀ ਜੀਪਾ ਮੁੜ ਗਈਆਂ ਕਚਹਿਰੀਓ ਖਾਲੀ, ਲਓ ਜੀ ਇੱਕ ਓਵਰ ਦੀ ਸਮਾਪਤੀ, ਤੇ ਤੇਰਾਂ ਰਾਣਾ, ਵੀ ਇੱਕ ਓਵਰ ਦੀ ਸਮਾਪਤੀ 13 ਰਾਣਾ, ਵੀ ਕਸ਼ਿਸ਼ ਨੇ ਬਾਹਲੀ ਦੇਰ ਭਾਜੀ ਜਿਹੜੀ ਉਹ ਪਾਣੀ ਨਹੀਂ ਲੈਣ ਦਿੱਤੀ, ਮੋੜ ਦਿੱਤੀ ਹੈ ਭਾਜੀ, ਮੋੜ ਦਿੱਤੀ ਹੈ, ਇੱਕ ਵੱਡੀ ਵਿਕਟ ਦਾ ਪੱਧਰ ਤੇ ਲੱਕੀ ਮਿਸਰ ਵਾਪਸ ਮੋੜ ਦਿੱਤਾ, ਔਰ ਖੇਡ ਮੈਦਾਨ 'ਚ ਇੱਕ ਓਵਰ ਦੀ ਸਮਾਪਤੀ 13 ਰਾਣਾ, ਕਹਿੰਦੇ ਬਾਬੇ ਨਾਨਕ ਨੇ ਸੁਲਤਾਨਪੁਰ ਲੋਧੀ ਦੀ ਧਰਤੀ 13-13 ਟੋਲੇ ਸੀ, ਵੀ ਉੱਠ ਕੇ ਬੰਦਿਆ ਨਾਮ ਧਿਆ ਲੈ, ਤੂੰ ਗੁਰੂ ਦੇ ਨਾਲ ਪ੍ਰੀਤਾ ਪਾ ਲੈ, ਗੁਰੂ ਘਰ ਦਾ ਸਪੀਕਰ ਬੋਲੇ ਤੱਕੜੀ ਨਾਨਕ ਦੀ, 13-13 ਟੋਲੇ, ਵੀ ਤੱਕੜੀ ਨਾਨਕ ਦੀ 13-13 ਟੋਲੇ, ਨਾ ਇੱਕ ਓਵਰ ਦੀ ਸਮਾਪਤੀ 13 ਰਨ ਜਿਹੜੇ ਉਹ ਰੋਇਲ ਕੈਨੋਨ ਦੇ ਹੋ ਚੁੱਕੇ ਜੀ, ਰੋਇਲ ਕੈਨੋਨ ਦੀ ਟੀਮ ਦੇ 13 ਰਨ ਹੋ ਚੁੱਕੇ ਜੀ, ਅਗਲਾ ਬੱਲੇਬਾਜ਼ ਪੰਕਜ ਆ ਗਿਆ ਸਾਹਮਣੇ ਮੇਰੇ ਵੀਰੋ ਇਸ ਖੇਡ ਮੈਦਾਨ ਵਿੱਚ, ਪਰ ਆਹ ਮੁੰਡਾ ਸਵੇਰ ਦੇ ਸਾਹਮਣਾ ਕਰਦਾ, ਲਓ ਜੀ ਬਾਲਰ ਮੈਨੂੰ ਲੱਗਦਾ ਆਨੰਦ ਆ ਗਿਆ ਸਾਹਮਣੇ, ਆਹ ਮੁੰਡਾ ਪ੍ਰਤਾਪ ਸਿੰਘ ਵਰਗ ਦਾ ਆਨੰਦ, ਸਾਡੇ ਨਗਰ ਦਾ, ਸਾਡੇ ਗਰਾਈ ਦਾ, ਵੀ ਆਪਣੇ ਗਰਾਈ ਕੋਲੋਂ ਹਾਲ ਪੁੱਛਾ ਪਿੰਡ ਦਾ, ਵੀ ਮਰ ਜਾਣੇ ਮਾਨਾ ਕਿਉਂ ਪੰਜਾਬ ਜਿੱਦਾਂ ਖੇਡਦਾ, ਵੀ ਕਦੇ ਕਿਸੇ ਰਾਵੀ ਕੋਲੋਂ ਵੱਖਰਾ ਚਨਾਬ ਹੋਵੇ, ਵੀ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਆਹ ਮੁੰਡਾ ਪ੍ਰਤਾਪ ਸਿੰਘ ਵਰਗ ਕੱਪ ਤੋਂ ਬੈਸਟ ਬੋਲਰ ਦਾ ਖਿਤਾਬ ਦਿੰਦੇ ਆ, ਵੀ ਇੱਕ ਪੱਖੇ ਦਾ ਜੇਤੂ ਹੈ, ਵੀ ਜਿਹਨੇ ਬਾਲ ਪਾਉਣੀਆਂ ਨਾ, ਆਹ ਮੁੰਡਾ ਆਨੰਦ ਰਾਜਪੂਤ ਪਰਿਵਾਰ ਦਾ ਹੈ, ਵੀ ਕਹਿੰਦੇ ਆਹ ਮੁੰਡੇ ਦੀ ਯਾਰੀ ਜਵਾਨ ਬੱਲੋ ਵਾਲੇ ਨੂੰ ਦੁਨੀਆਂ ਜਾਣਦੀ ਹੈ, ਕਹਿੰਦੇ ਉਹਦੇ ਨਾਲ ਹੈ, ਔਰ ਕਹਿੰਦੇ ਇਹਦੀ ਯਾਰੀ ਗੋਲੂ ਹੈਬੋਵਾਲ ਦਾ ਕਹਿੰਦੇ ਵੀ ਪੁੱਜਿਆ, ਉਹਦੇ ਨਾਲ ਕਹਿੰਦੇ ਫੱਟੇ ਜਗੇਤੇ ਕਿੱਲ ਵਰਗੀ ਯਾਰੀ ਹੈ, ਔਰ ਬਾਲ ਦਾ ਕਹਿੰਦੇ ਪਾਉਣ ਦੀ ਤਿਆਰ ਬਰ ਅਨੰਦ ਮਿਲ ਵੀ ਆਨੰਦ, ਕਹਿੰਦੇ ਪ੍ਰਤਾਪ ਸਿੰਘ ਵਾਲ ਦੀ ਧਰਤੀ ਦਾ ਹੈ, ਵੀ ਜਿਹੜਾ ਅੱਜ ਰੋਇਲ ਡੈਮੋਸ ਦਾ ਪੁੱਤ ਬਣ ਕੇ ਖੇਡ ਰਿਹਾ, ਵੀ ਬਾਹਰੋਂ ਦੋ ਖਿਡਾਰੀ ਜਿਹੜੇ ਜਿੱਤੇ ਉਹਨਾਂ ਵਿੱਚੋਂ ਖੇਡ ਰਿਹਾ ਦਿਖਾ ਦੇ ਰਿਹਾ, ਛੋਟੀ ਉਮਰ ਦਾ ਖਿਡਾਰੀ ਹੈ, ਔਰ ਦੱਸਾਂਗੇ ਜੀ ਬਾਲਰ ਸਾਹਮਣੇ, ਜਲਦੀ ਨਾਲ ਮੇਰੇ ਬੋਲ ਜਿਹੜੀ ਆਪਾਂ ਪਵਾ ਦਈਏ, ਪਰ ਬੇਨਤੀ ਹੈ ਵੀ ਜਲਦੀ ਨਾਲ ਬੋਲ ਪਵਾ ਦਈਏ, ਲਓ ਸਾਹਮਣੇ ਕਹਿੰਦੇ ਬੋਲਾਂ ਪਾਉਣ ਲਈ ਤਿਆਰ ਕਰਦਿਆਂ ਆਨੰਦ, ਤੇ ਆਹ ਮੁੰਡਾ ਸੁਨੇਰ ਆ ਮੇਰੇ ਵੀਰੋ, ਇੱਕ ਤੋਂ ਦੂਜੇ ਦੀ ਮੰਗ ਕੀਤੀ ਹੈ, ਨਾ ਵੀ ਨੌਜਵਾਨ ਹੈ, ਵਾਹ ਓਏ ਵਾਹ ਓਏ ਵਾਹ ਓਏ ਨੌਜਵਾਨ ਹੈ, 2 ਰਨ ਜਿਹੜੇ ਜ਼ਰੂਰ ਤੁਰਦੇ ਨਜ਼ਰ ਆਉਣਗੇ, ਵੀ ਸੁਨੇਰ ਖੱਬੇ ਹੱਥ ਦਾ ਖਿਲਾੜੀ ਹੈ, ਇਸ ਵੇਲੇ 2 ਰਨ ਆਪਣੀ ਟੀਮ ਲਈ ਜ਼ੋਰ ਦਾ ਹੋਇਆ, ਆਹ ਮੁੰਡਾ ਜਿਹੜਾ ਬੋਲਾਂ ਪਾ ਰਹੇ ਨੇ ਪ੍ਰਤਾਪ ਸਿੰਘ ਵਾਲ ਦੇ ਕੱਪ ਤੇ, ਇੱਕ ਪੱਖਾ ਵੀ ਜਿੱਤਿਆ ਬਾਈ ਜੀ, ਇੱਕ ਬੈਸਟ ਬੋਲਰ ਦਾ ਖਿਤਾਬ ਜਿਹੜਾ ਉਹ ਪ੍ਰਤਾਪ ਸਿੰਘ ਵਾਲ ਦੇ ਕੱਪ ਤੋਂ ਦਿੱਤਾ ਗਿਆ, ਔਰ ਕਹਿੰਦੇ ਅੰਡਰ ਦੇ ਕੱਪਾਂ ਤੇ ਪੂਰੀ ਚੜ੍ਹਾਈ ਹੈ, ਬਾਕੀ ਸਮਾਂ ਮੁੰਡਾ ਕਹਿੰਦੇ ਡਾਕਟਰੀ ਕਰਦਾ, ਵੀ ਤੂੰ ਦੱਸ ਕਢਾਉਣਾ ਤਾਂ ਮੁੰਡਾ ਡਾਕਟਰ ਵੇ ਮਾਦਾ, ਕਹਿੰਦੇ DMC ਹਸਪੀਟਲ ਦੇ ਵਿੱਚ ਮੁੰਡਾ ਡਾਕਟਰ ਆ ਮੇਰੇ ਵੀਰੋ, ਬਾਕੀ ਟਾਈਮ ਕਹਿੰਦੇ ਮੁੰਡਾ ਡਾਕਟਰੀ ਕਰਦਾ, ਇਸ ਵੇਲੇ ਬਾਲਾਂ ਪਾਉਣ ਲਈ ਤਿਆਰ ਬਰ ਤਿਆਰ, ਔਰ ਖੇਡ ਮੈਦਾਨ 'ਚ ਪੈਦੀ ਬੋਲ ਤੇ ਸਮੀਰ ਨੇ ਸਾਹਮਣਾ ਕਰਨਾ, ਆਓ ਸਾਹਮਣੇ ਕਹਿੰਦੇ ਗੋਲੂ ਆ ਮੇਰੇ ਵੀਰੋ ਹੱਬੋਵਾਲ ਦੀ ਧਰਤੀ ਦਾ, ਔਰ ਕਹਿੰਦੇ ਇਹਦੀ ਯਾਰੀ ਵਿਨੋਦ ਅਖਤਰ ਭਾਈ ਨਾਲ ਆ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਕ੍ਰਿਕਟ ਰਣਜੀ ਕ੍ਰਿਕਟ ਵੀ ਖੇਡੀ ਹੈ, ਯੁਵਰਾਜ ਸਿੰਘ ਹੋਰਾਂ ਨਾਲ ਵੀ ਜਿਨ੍ਹਾਂ ਨੇ ਕਹਿੰਦੇ ਐਨ ਰਣਜੀ ਕ੍ਰਿਕਟ ਖੇਡੀ ਆ, ਉਹਨਾਂ ਨੇ ਕਹਿੰਦੇ ਵੱਡਾ ਮਾਣ ਜਿਹੜਾ ਆ ਖਿਡਾਰੀ ਤੋਂ ਕੀਤਾ, 20 ਰਨ ਦੇ ਵਾਧੇ ਜਿਹੜਾ ਆਪਣੀ ਟੀਮ ਦੇ ਮੁੰਡਾ ਜੋੜ ਗਿਆ, ਲਓ ਸਾਹਮਣੇ ਖੇਡ ਮੈਦਾਨ ਵਿੱਚ ਪੰਕਜ ਨੇ ਸਾਹਮਣਾ ਕਰਨਾ ਮੇਰੇ ਵੀਰੋ, ਇਸ ਵੇਲੇ ਬਾਲ ਜਿਹੜੀ ਅੰਡੇ ਨੰਦ ਦੀ ਹੋਵੇਗੀ ਤੇ ਪੰਕਜ ਨੇ ਸਾਹਮਣਾ ਕਰਨਾ, ਤੇ ਪੈਦੀ ਹੋਈ ਬਾਲ ਖੇਡ ਮੈਦਾਨ ਵਿੱਚ, ਆਓ ਸਾਹਮਣੇ ਕਹਿੰਦੇ ਸੋਹਣੀ ਬਾਲ ਹੈ, ਪਰ 1 ਰਨ ਜਿਹੜਾ ਜ਼ਰੂਰ ਜੋੜਦਾ ਨਜ਼ਰ ਆ ਰਿਹਾ, 1 ਰਨ ਜਿਹੜਾ ਜ਼ਰੂਰ ਜੋੜਦਾ ਨਜ਼ਰ ਆ ਰਿਹਾ, ਔਰ 1 ਰਨ ਦੇ ਵਾਧੇ ਵੀ ਜਿਹੜੇ ਹੋਣਗੇ ਨੌਜਵਾਨ, 1-1 ਦੇ ਨਾਲ ਜਿਹੜਾ ਉਹ ਬੂੰਦ-ਬੂੰਦ ਦਾ ਸਾਗਰ ਭਰਦਾ, ਮੈਂ ਤੁਹਾਨੂੰ ਦੱਸਿਆ ਵੀ 1-1 ਦੋ ਦੋ ਦੇ ਨਾਲ ਬੂੰਦ-ਬੂੰਦ ਦਾ ਸਾਗਰ ਭਰਦਾ,
ਸੋ ਵੱਡੀ ਮੁਬਾਰਕਬਾਦ ਸਾਰੀ ਪ੍ਰਬੰਧਕ ਕਮੇਟੀ ਨੂੰ ਵੀ ਜਿਹਨਾਂ ਨੇ ਅੱਜ ਵੱਡੇ ਪ੍ਰਬੰਧ ਕੀਤੇ ਨੀਸ਼ ਭਾਜੀ ਅੱਜ ਕਹਿੰਦੇ ਸੋਫਿਆਂ ਦੇ ਫਾਇਦਾ ਹੋਈ ਨਹੀਂ ਬੈਠੇ ਅੱਜ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਔਰ ਪੈਂਤੀ ਸੌ ਬਾਲ ਦੇ ਖੇਡ ਮੈਦਾਨ ਵਿੱਚ ਉਹ ਸਾਹਮਣੇ ਕਹਿੰਦੇ ਮੁੰਡਾ ਸਾਹਮਣਾ ਕਰੇਗਾ ਕੀ ਕਰਾਮੇ ਵੱਧ ਫਾਪੜਾ ਦੀ ਧਰਤੀ ਦਾ ਵੀ ਇਹ ਕਹਿੰਦੇ ਐਨ ਦਵਾੜ ਪਿੰਡ ਵਾਲਾ ਮੁੰਡਾ ਵੀ ਇਸੇ ਨਗਰ ਇਸੇ ਗਰਾਈ ਵਾਲੇ ਔਰ ਕਹਿੰਦੇ ਨੂਰ ਵਾਲਾ ਰੋਡ ਤੇ ਕਹਿੰਦੇ ਵਸਿਆ ਹੋਇਆ ਨਗਰ ਫਾਪੜਾ ਰੋਡ ਵੀ ਜਿੱਥੋਂ ਕਹਿੰਦੇ ਟੀਮ ਚੱਲ ਕੇ ਆਈ ਹੈ ਔਰ ਖੇਡ ਮੈਦਾਨ ਦੇ ਕਰਾਮੇ ਵੱਧ ਫੋਨ ਦੇ ਨੌਜਵਾਨ ਹੈ ਪੰਕ ਜੀ ਦੇ ਸਾਹਮਣਾ ਕਰਨਾ ਲਾ ਵੀ ਪੰਕ ਜੀ ਖਿੱਚੋ ਤਿਆਰੀ ਨੌਜਵਾਨ ਹੈ ਤਿਆਰੀ ਖਿੱਚੋ ਤਿਆਰੀ ਖਿੱਚੋ ਤਿਆਰੀ ਖਿੱਚੋ ਨੌਜਵਾਨ ਹੈ ਪਰ ਇੱਕ ਰਨ ਜਿਹੜਾ ਜ਼ਰੂਰ ਜੁੜਦਾ ਨਜ਼ਰ ਆ ਰਿਹਾ ਇੱਕ ਇੱਕ ਦੋ ਦੋ ਇੱਕ ਇੱਕ ਦੋ ਦੋ ਇੱਕ ਇੱਕ ਦੋ ਦੋ ਜੁੜਦੇ ਨਜ਼ਰ ਆ ਰਹੇ ਹੈ ਔਰ ਖੇਡ ਮੈਦਾਨ ਦੇ ਇੱਕ ਰਨ ਜਿਹੜਾ ਜੁੜਦਾ ਨਜ਼ਰ ਆ ਰਿਹਾ ਅੱਜ ਪਿੱਲਾ ਵੀ ਆਹ ਟਾਕੋ ਵਾਲੀ ਹੈ ਔਰ ਪ੍ਰੀਤੀ ਮੈਡਮ ਦੀ ਟੀਮ ਦੀ ਅਗਵਾਈ ਕਰਦਾ ਨਜ਼ਰ ਆਵੇਗਾ ਪ੍ਰੀਤੀ ਮੈਡਮ ਜੀ ਆਪਣੀ ਵੱਡੀ ਟੀਮ ਬਣਾ ਕੇ ਪੁੱਜੇ ਹੈ ਗੁਲਜਾਰ ਭਾਜੀ ਆਏ ਹੈ ਨਾਲ ਜਸਪਾਲ ਭਾਜੀ ਆਇਆ ਆਪਣੀ ਟੀਮਾਂ ਲੈ ਕੇ ਉੱਧਰ ਨਾਲ ਹੀ ਅੱਜ ਰਾਜ ਭਾਜੀ ਦੀ ਵੀ ਟੀਮ ਕਹਿੰਦੇ ਖੇਡ ਰਹੇ ਆ ਪਰ ਖੇਡ ਮੈਦਾਨ ਵਿੱਚ ਚਾਰ ਰਨ ਜਿਹੜੇ ਜੁੜਦੇ ਨਜ਼ਰ ਆਉਣਗੇ ਮਿੱਤਰਾਂ ਚਾਰ ਰਨ ਚਾਰ ਰਨ ਚਾਰ ਰਨ ਇਹਨੂੰ ਸਮਝਾ ਲਾ ਨਿਊ ਚੱਕਰ ਨਜ਼ਰ ਆ ਰਿਹਾ ਇੱਥੇ ਕਹਿੰਦੇ ਬੱਲ ਹੱਥ ਨਾਲ ਫੜਦੇ ਪਏ ਇਹ ਖੇਡ ਕਹਿੰਦੇ ਹੱਥਾਂ ਨਾਲ ਰੋਕਣ ਵਾਲੀ ਹੈ ਇਹ ਖੇਡ ਫੁੱਟਬਾਲ ਦੀ ਇਹ ਖੇਡ ਕ੍ਰਿਕਟ ਦੀ ਹੈ ਔਰ ਖੇਡ ਮੈਦਾਨ ਵਿੱਚ ਚਾਰ ਰਨਾਂ ਦੇ ਨਾਲ ਓਵਰ ਦੀ ਸਮਾਪਤੀ ਤੇ ਦੋ ਓਵਰ ਜਿਹੜੇ 23 ਰਨ ਹੋ ਗਿਆ ਨੌਜਵਾਨਾਂ ਨੋਟ ਕਰ ਲਈ ਦੋ ਓਵਰਾਂ ਦੀ ਸਮਾਪਤੀ 23 ਰਨ ਉਹ ਤਾਂ ਜਿਹੜੇ ਫਾਪੜਾ ਰੋਡ ਦੀ ਟੀਮ ਤੇ ਹੋ ਚੁੱਕੇ ਆ ਵੀ ਅੱਜ ਵੱਡੀ ਟੀਮ ਬਣਾ ਕੇ ਪੁੱਜੇ ਆ ਸਾਡੇ ਗੁਲਜਾਰ ਭਾਈ ਦੀ ਟੀਮ ਹੈ ਵੀ ਜਿਹੜੀ ਖੇਡਦੀ ਨਜ਼ਰ ਆ ਰਹੀ ਆ ਬੌਲਾਂ ਵਾਲੇ ਪਾਸੇ ਜਸਪਾਲ ਭਾਈ ਦੀ ਟੀਮ ਹੈ ਵੀ ਜਿਹੜੀ ਜਿਹੜੀ ਟੀਮ ਖੇਡਦੀ ਨਜ਼ਰ ਆ ਰਹੀ ਹੈ ਨਾ ਔਰ ਕਦੇ ਕੰਪਿਊਟਰ ਸੈਂਟਰ ਦੀਆਂ ਟੀਮਾਂ ਜਿਹੜੀ ਖੇਡਦੀ ਨਜ਼ਰ ਆ ਰਹੀ ਹੈ ਲਓ ਜੀ 23 ਰਨ ਤਾਂ ਬਾਈ ਜੀ ਦੋ ਓਵਰ ਤੋਂ ਹੀ ਹੈ 23 ਰਨ ਹੈ 10 ਰਨ ਆਇਆ ਪਿਛਲੇ ਓਵਰ ਦੇ ਵਿੱਚ ਵੀ 23 ਰਨਾਂ ਨੌਜਵਾਨ ਔਰ ਵੱਡਾ ਓਵਰ ਜਿਹੜਾ ਖੇਡ ਮੈਦਾਨ ਵਿੱਚ ਜੁੜ ਚੁੱਕਿਆ ਹੈ ਨਾ ਵੀ ਜਲਦੀ ਨਾਲ ਵੀ ਅਗਲਾ ਬਾਲਰ ਜਿਹੜਾ ਬਾਲ ਪਾਵੇਗਾ ਜਲਦੀ ਨਾਲ ਪਹੁੰਚ ਗਏ ਮੈਨੂੰ ਲੱਗਦਾ ਕਸ਼ਿਸ਼ ਫੇਰ ਆਵੇਗਾ ਬੋਲਾਂ ਪਾਉਣ ਦੀ ਨੌਜਵਾਨ ਕਸ਼ਿਸ਼ ਨੇ ਦੂਜਾ ਓਵਰ ਪਾਉਣਾ ਤੇ ਕੈਪਟਨ ਵੀ ਹੈ ਟੀਮ ਦਾ ਨਿਊ ਚੰਦਰ ਨਗਰ ਦੀ ਟੀਮ ਵੀ ਜਿਹੜਾ ਕਪਤਾਨ ਵੀ ਹੈ ਮੇਰੇ ਵੀਰੋ ਵੀ ਆਹ ਸਾਹਮਣੇ ਮੁੰਡਾ ਬੋਲਾਂ ਪਾਉਣ ਦੀ ਤਿਆਰ ਵਰਤਿਆ ਰਿਹਾ ਵੀ ਸਾਡੀ ਕਿੰਨੀ ਕੁ ਚੜ੍ਹਾਈ ਸਾਨੂੰ ਜਾਣ ਦਾ ਜਹਾਨ ਨਹੀਂ ਵੀ ਐਵੇਂ ਤਾਂ ਨਹੀਂ ਲੋਕ ਕਹਿੰਦੇ ਕਪਤਾਨ ਕਪਤਾਨ ਨਹੀਂ ਵੀ ਕਪਤਾਨ ਆ ਮੇਰੇ ਵੀਰੋ ਟੀਮ ਦਾ ਇਸ ਵੇਲੇ ਸਾਹਮਣੇ ਕਹਿੰਦੇ ਕਸ਼ਿਸ਼ ਜਿਹੜਾ ਬੋਲਾਂ ਪਾਉਣ ਦੀ ਤਿਆਰ ਬਸ ਤਿਆਰ ਤੇ ਪੰਕਜ ਨੇ ਸਾਹਮਣਾ ਕਰਨਾ ਮੇਰੇ ਵੀਰੋ ਇੱਕ ਵਧੀਆ ਮੈਚ ਇੱਕ ਵਧੀਆ ਸੋਚ ਜਿਹੜੀ ਲੈ ਕੇ ਜਸਪਾਲ ਭਾਜੀ ਹੋਣੀ ਇੱਕ ਜਿਹੜੀ ਪਹਿਲਾਂ ਬਾਲਿੰਗ ਕਰਨ ਦਾ ਫੈਸਲਾ ਲਿਆ ਨਾ ਦੂਜੇ ਪਾਸੇ ਕਹਿੰਦੇ ਗੁਲਜਾਰ ਭਾਈ ਦੀ ਟੀਮ ਹੈ ਪਰ ਪੈਂਦੀ ਹੋਈ ਬਾਲ ਤੇ ਵਾਹ ਹੋਏ ਨੌਜਵਾਨ ਹੈ ਵਾਹ ਹੋਏ ਨੌਜਵਾਨ ਹੈ ਪੰਕਜ ਨੇ ਕਹਿੰਦੇ ਬੰਨ ਕੇ ਫਿਰਾ ਦਿੱਤਾ ਵੀ ਜਿਵੇਂ ਧੁੱਪ ਵਿੱਚ ਬੰਨ ਕੇ ਕੱਟਾ ਫਿਰਾ ਦਿੰਦੇ ਨਾ ਆਏ ਬੰਨ ਕੇ ਫਿਰਾ ਦਿੱਤਾ ਇੱਕ ਵਧੀਆ ਬਾਲ ਜਿਹੜੀ ਪੰਕਜ ਭਾਈ ਨੇ ਪਾ ਦਿੱਤੀ ਹੈ ਔਰ ਕਹਿੰਦੇ ਆਪਣੀ ਟੀਮ ਦੀ ਕਪਤਾਨੀ ਵੀ ਕਰਦੇ ਵੱਡੀ ਜ਼ਿੰਮੇਵਾਰੀ ਟੀਮ ਦੀ ਵੀ ਹੈ ਤੇ ਵੱਡੀ ਜ਼ਿੰਮੇਵਾਰੀ ਕਹਿੰਦੇ ਸੰਭਾਲੀ ਆ ਮਾਲਕ ਦੀ ਤੇ 35 ਬਾਲ ਇਸ ਵੇਲੇ ਖੇਡ ਮੈਦਾਨ ਵਿੱਚ ਇੱਕ ਰਨ ਜਿਹੜਾ ਜ਼ਰੂਰ ਜੁੜਦਾ ਨਜ਼ਰ ਆਵੇਗਾ ਨੌਜਵਾਨਾਂ ਗੋਲੂ ਆਏ ਨਾ ਕਰ ਨੌਜਵਾਨ ਆਏ ਨਾ ਕਰ ਵੱਡਾ ਮਾਣ ਜਿਹੜਾ ਖਿਡਾਰੀਆਂ ਨੇ ਕੀਤਾ ਵੱਡਾ ਸਨਮਾਨ ਖਿਡਾਰੀਆਂ ਨੇ ਕੀਤਾ ਲਓ ਜੀ ਇੱਕ ਤੋਂ ਦੋ ਰਨ ਜਿਹੜੇ ਜੁੜਦੇ ਨਜ਼ਰ ਆ ਰਹੇ ਨੌਜਵਾਨਾਂ ਨਿਸ਼ਾਨ ਲੱਗਿਆ ਪਿੱਛੇ ਲਓ ਜੀ ਗੁਲਜਾਰ ਭਾਜੀ ਕਹਿੰਦੇ ਜੇ ਪੰਕ ਛੱਕਾ ਮਾਰਦਾ ਬਾਲ ਤੇ 500 ਦੇ ਦਾਂਗੇ ਮਿੱਤਰਾ ਵੀ ਜੇ ਗੁਲਜਾਰ ਭਾਜੀ ਕਹਿੰਦੇ ਪੰਕ ਛੱਕਾ ਮਾਰਦਾ ਪੰਕ ਜੇ 500 ਛੱਕਾ ਹੋਣਾ 500 ਛੱਕਾ 500 ਦਾ ਮਿੱਤਰ ਹਾਏ ਰੱਬਾ ਮਿਹਨਤ ਦੀ ਕਮਾਈ ਹੈ ਦੇਣੀ ਤਾਂ ਦੇਣੀ ਕਿਸੇ ਗੱਲ ਕਰਕੇ ਹੈ ਮਿਹਨਤ ਦੀ ਕਮਾਈ ਹੈ ਦੇਣੀ ਤਾਂ ਦੇਣੀ ਕਿਸੇ ਗੱਲ ਕਰਕੇ ਹੈ ਪਰ ਵੱਡਾ ਮਾਣ ਸਨਮਾਨ ਹੈ ਜੇ ਗੁਲਜਾਰ ਭਾਈ ਨੇ ਕੀਤਾ ਲਾਲ ਜੀ ਕਹਿੰਦੇ ਜੇ ਕਸ਼ਿਸ਼ ਵਿਗੜ ਕਰਦਾ ਸਾਡੇ ਜਸਪਾਲ ਭਾਜੀ ਕਹਿੰਦੇ ਵੀ 200 ਦੇ ਦਾਂਗੇ 200 ਦੀ ਵਿਕਟ ਆਉਣੀ ਹੈ ਵੀ 200 ਦੀ ਵਿਕਟ ਦੇ ਬਾਈ ਉਹਦਾ ਸਵਾਲ ਤਾੜੀ ਮਾਰ ਦੇ ਇੱਕ ਵਾਰੀ ਜ਼ੋਰ ਦੇ ਨਾਲ ਵਾਹ ਓਏ ਕਸ਼ਿਸ਼ ਵਾਹ ਓਏ ਕਸ਼ਿਸ਼ ਵਾਹ ਓਏ ਕਸ਼ਿਸ਼ 200 ਦਾ ਡੰਡਾ ਭੜ ਦਿੱਤਾ ਮਿੱਤਰਾ 200 ਦਾ ਡੰਡਾ ਭੜ ਦਿੱਤਾ ਵੀ ਕਿੱਲ ਕੱਢ ਕੇ ਚਿੱਪ ਕੱਢ ਕੇ ਕਿੱਤੀ ਠੋਕ ਕੇ ਤਸੱਲੀ ਵਾਲੀ ਝੱਟ ਮਿੱਤਰੋ ਵੀ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ ਝੜ ਗਈ ਸਰੀਰਾਂ ਨਾਲੋਂ ਕੱਟ ਮਿੱਤਰੋ ਵੀ ਝੜ ਗਈ ਸਰੀਰਾਂ ਨਾਲੋਂ ਕੱਟ ਮਿੱਤਰੋ ਵੱਡੀ ਵਿਕਟ ਦਾ ਪਤਨ ਆਈਏ ਜੀ ਫਾਮਰਾ ਦਾ ਅਗਲਾ ਖਿਲਾੜੀ ਜਲਦੀ ਦੇ ਨਾਲ ਜਲਦੀ ਨਾਲ ਆਈਏ ਬਈ ਜਲਦੀ ਨਾਲ ਆਈਏ ਲਾਲ ਸਾਹਮਣੇ ਕਸ਼ਿਸ਼ ਨੇ ਭਾਜੀ ਮੋੜ ਦਿੱਤੀ ਹੈ ਵੱਡੀ ਵਿਕਟ ਦਾ ਪਤਨ ਜਿਹੜਾ ਕਰ ਦਿੱਤਾ ਵਿੱਕੀ ਆ ਗਿਆ ਸਾਹਮਣੇ ਕਹਿੰਦੇ ਖੇਡ ਮੈਦਾਨ ਵਿੱਚ ਵੀ ਜਿਹੜਾ ਸਾਹਮਣਾ ਕਰੇਗਾ ਨੌਜਵਾਨ ਵਿੱਕੀ ਆ ਗਿਆ ਸਾਹਮਣੇ ਆ ਵੀ ਸਮੀਰ ਸਮਝਾ ਲਾ ਇਹਨੂੰ ਸਮਝਾ ਲਾ ਓਏ ਵਿੱਕੀ ਨੇ ਸਾਹਮਣਾ ਕਰਨਾ ਔਰ ਖੇਡ ਮੈਦਾਨ ਇੱਕ ਵੱਡੀ ਵਿਕਟ ਦਾ ਪਤਨ ਪ੍ਰੀਤੀ ਮੈਡਮ ਦੀ ਟੀਮ ਵੀ ਆਈ ਹੈ ਵੀ ਜਿਹਦਾ ਬਿੱਲੇ ਕਾਕੋ ਵਾਲੀਆਂ ਨੇ ਸਾਹਮਣਾ ਕਰਨਾ ਆਪਣੀ ਟੀਮ ਦੀ ਅਗਵਾਈ ਕਰਨੀ ਹੈ ਬਿੱਲਾ ਕਾਕੋ ਵਾਲੀਆਂ ਸਾਡੇ ਦੋਸਤ ਹੈ ਅਨਿਲ ਕਾਕੋ ਵਾਲੀਆਂ ਸਾਡੇ ਭਰਾ ਕਹਿੰਦੇ ਉਹਨਾਂ ਦੇ ਪਿੰਡ ਦੀ ਟੀਮ ਹੈ ਔਰ ਕਹਿੰਦੇ ਜਿਹੜਾ ਬਿੱਲਾ ਕਾਕੋ ਵਾਲੀ ਆਪਣੀ ਟੀਮ ਦੀ ਅਗਵਾਈ ਕਰੇਗਾ ਔਰ ਕਹਿੰਦੇ ਉਹ ਟੀਮ ਦੀ ਫੀਡ ਦੀ ਨਜ਼ਰ ਆਵੇਗੀ ਵੀ ਪ੍ਰੀਤੀ ਮੈਡਮ ਆਪਣੀ ਟੀਮ ਤਿਆਰ ਕਰਕੇ ਲੈ ਲਓ ਸਾਹਮਣੇ ਖੇਡ ਮੈਦਾਨ ਵਿੱਚ ਇੱਕ ਰਨ ਦੇ ਵਾਧੇ ਹੋਣਗੇ ਜੀ
ਇੱਕ ਰਨ ਦੇ ਵਾਧੇ ਜਿਹੜੇ ਉਹ ਵਿੱਚੀ ਨੇ ਕਰ ਦਿੱਤੇ ਆ। ਕਸ਼ੀ ਜੀ ਨੇ ਬਾਲਾਂ ਪਾਉਣੀਆਂ ਤੇ ਕਸ਼ੀ ਨੇ ਕਹਿੰਦੇ ਸੋਹਣੀਆਂ ਬਾਲਾਂ ਇਸ ਵੇਲੇ ਪਾ ਦਿੱਤੀਆਂ ਕਿਹਾ ਵੀ ਕਸ਼ੀ ਚ ਆਹ ਵਿੰਗਰ ਕਹਿੰਦਾ ਬੜੀ ਸਲੋਰ ਦੀ ਗਰੀ ਹੈ ਜੇ ਕਿਤੇ ਉਹਨੂੰ ਮੋੜ ਦੇਵੇ ਨਾ ਅੱਧਾ ਮੈਂ ਜਿੱਤ ਲਓ ਬੋਲ ਤੇ 100 ਰੁਪਏ ਪਾਟੀ ਭਾਈ ਵੱਲੋਂ ਢਾਇਣਾ ਕਹਿੰਦਾ ਮੈਂ 100 ਰੁਪਏ ਦੀ ਵਿੰਗਰ ਹੋਣੀ ਹੈ ਇਹਦੀ ਵਿੰਗਰ 100 ਰੁਪਏ ਦੀ ਹੋਣੀ ਹੈ ਭਾਜੀ ਬਾਲ ਕਸ਼ੀ ਦੇ ਸਾਹਮਣੇ ਸਮੀਰ ਵਿੰਗਰ 100 ਦੀ 100 100 100 ਹਾਏ ਰੱਬਾ ਮੌਕਾ ਫੇਰ ਨਹੀਂ ਆਉਣਾ ਪਰ ਇਸ ਵੇਲੇ ਵਧੀਆ ਓਵਰ ਜਿਹੜਾ ਲਾਦਾ ਲਾਲ ਜੀ 3 ਰਨਾਂ ਦੇ ਓਵਰ ਲਾਦਾ ਵੀ ਤਾੜੀ ਮਾਰਦੇ ਇੱਕ ਵਾਰੀ 3 ਰਨਾਂ ਦੇ ਓਵਰ ਲਾ ਦਿੱਤਾ ਮੁੱਢ ਨੇ 23 ਤੇ 26 ਹੋ ਗਿਆ 3-3 26 ਹੋ ਗਿਆ ਇੱਕ ਜਸਪਾਲ ਭਾਜੀ 26 ਉਹ ਹੁੰਦੇ ਆ ਵੀ ਜਿਹੜੇ ਚੁੱਲ੍ਹਿਆਂ ਦੇ ਵਿੱਚ ਘਾ ਹੋ ਜਾਂਦੇ ਜੇ 26 ਲੱਗ ਜਾਏ ਨਾ ਕਿਸੇ ਵੀ ਚੁੱਲ੍ਹੇ ਵੀ ਘਾ ਹੋ ਜਾਂਦੇ ਆ ਵੀ ਤੇਰਾ ਦੂਣਾ 26 ਆ ਤੇ 26 ਰਹਿਣ ਦੇ ਵੀ ਸਾਡੀ ਜਿੱਥੇ ਲੱਗੀ ਆ ਤੂੰ ਲੱਗੀ ਰਹਿਣ ਦੇ ਵੀ ਲੋਕਾਂ ਭਾਣੇ ਠੱਗੀ ਆ ਤੇ ਠੱਗੀ ਰਹਿਣ ਦੇ ਵੀ ਸਾਡੀ ਜਿੱਥੇ ਲੱਗੀ ਆ ਤੂੰ ਲੱਗੀ ਰਹਿਣ ਦੇ 26 ਰਾਤਾ ਜੀ ਕਹਿੰਦੇ 3 ਓਵਰਾਂ ਦੀ ਸਮਾਪਤੀ ਦੇ ਉਧਰ ਗੁਲਜਾਰ ਭਾਈ ਨੇ ਐਲਾਨ ਕਰ ਦਿੱਤਾ ਵੀ ਜਿੰਨੇ ਛੱਤੇ ਕੋਈ ਵੀ ਖਿਡਾਰੀ ਆਹ ਓਵਰ ਚ ਮਾਰੇਗਾ ਮਿੱਤਰਾ ਵੀ 200 ਦੇ ਦਾਂਗੇ ਬੱਚਾ 200 ਦੇ ਦਾਂਗੇ ਵੀ 200 ਰੁਪਏ ਵੱਡੇ ਮਾਨ ਸਨਮਾਨ ਕੀਤੇ ਜਾਣੇ ਆ ਵੀ ਜਿਹੜਾ ਵੀ ਖਿਡਾਰੀ ਆਹ ਓਵਰ ਚ ਕੋਈ ਵੀ ਛੱਕਾ ਮਾਰਦਾ ਭਾਵੇਂ ਵਿੱਕੀ ਮਾਰੇ ਭਾਵੇਂ ਸਮੇਰ ਮਾਰੇ ਜਾਂ ਕੋਈ ਆਉਣ ਵਾਲਾ ਖਿਡਾਰੀ ਆਹ ਓਵਰ ਚ ਮਾਰੂਗਾ ਬੱਚਾ 200 ਰੁਪਏ ਦੇ ਵੱਡੇ ਮਾਨ ਸਨਮਾਨ ਵੀ ਜਿਹੜੇ ਗੁਲਜਾਰ ਭਾਜੀ ਵੱਲੋਂ ਕੀਤੇ ਜਾ ਰਿਹਾ ਗੁਲਜਾਰ ਭਾਜੀ ਨੇ ਕਹਿੰਦੇ ਐਲਾਨ ਕਰ ਦਿੱਤਾ ਵੀ 200 ਰੁਪਏ ਦੇ ਵੱਡੇ ਸਨਮਾਨ ਕਿਤੇ ਆਣਿਆ ਆਹ ਮੁੰਡਾ ਮੇਰੇ ਵੀਰੋ ਗੋਲੂ ਹੈਪੋਵਾਲ ਦੀ ਧਰਤੀ ਦਾ ਵੀ ਜਿਹੜਾ ਕਹਿੰਦੇ ਇਸ ਵੇਲੇ ਬੋਲਾਂ ਪਾ ਰਿਹਾ ਇਹਦੀ ਯਾਰੀ ਵਿਨੋਦ ਅਖਤਰ ਭਾਜੀ ਨਾਲ ਜਿਹਨਾਂ ਨੇ ਰਲ ਜੀ ਕਹਿੰਦੇ ਪੰਜਾਬ ਦੀ ਟੀਮ ਵੱਲੋਂ ਖੇਡੀ ਆ ਯੁਵਰਾਜ ਸਿੰਘ ਦੇ ਨਾਲ ਕਹਿੰਦੇ ਟੀਮ ਵੱਲੋਂ ਖੇਡਦੇ ਰਹੇ ਆ ਪਰ ਇਸ ਵੇਲੇ ਖੇਡ ਮੈਦਾਨ ਵਿੱਚ 35 ਬਾਲ 3 ਰਨ ਦੇ ਵਾਧੇ ਲਾਵੀ ਨੌਜਵਾਨ ਸਮਝਾ ਲੈ ਇਹਨੂੰ ਇੱਕ ਤਾਂ ਦੂਜੇ ਦੀ ਮੰਗ ਆ ਪਰ 2 ਰਨ ਬੜੀ ਜਲਦੀ ਤੇ 1 ਰਨ ਸੀ ਤਾਂ 2 ਬਣ ਗਿਆ ਜਿੱਥੇ 1 ਰਨ ਸੀ 2 ਬਣ ਗਿਆ ਉਮਰ ਛੋਟੀ ਆ ਨੌਜਵਾਨ ਦੀ ਸਿੱਖਣ ਤੋਂ ਬੜਾ ਕੁਝ ਮਿਲਦਾ ਪਰ ਇਸ ਵੇਲੇ ਕਹਿੰਦੇ 2 ਰਨ ਜਿਹੜੇ ਜ਼ਰੂਰ ਜੋੜਦੇ ਨੇ ਨੌਜਵਾਨਾਂ ਆਉਣਗੇ ਲਓ ਜੀ ਗੋਲੂ ਦੀ ਬਾਲ ਸਾਹਮਣੇ ਫਿੱਕੀ 200 ਦਾ ਛੱਕਾ ਹੋਣਾ ਨੌਜਵਾਨ ਵੀ ਹਰ ਛੱਕਾ 200 ਦਾ ਆਹ ਓਵਰ ਹੋਣਾ ਇੱਥੇ 1 ਰਨ ਫੇਰ ਜੋੜਦਾ ਹੈ 1 ਰਨ ਫੇਰ ਜੋੜਦਾ ਨਜ਼ਰ ਆ ਰਿਹਾ ਮਿੱਤਰਾ ਲਾਓ ਸਾਹਮਣੇ 1 ਰਨ ਦੇ ਵੱਧ ਹੋ ਗਿਆ ਨੌਜਵਾਨ ਇਸ ਵੇਲੇ ਸਮੇਰ ਸਾਹਮਣੇ ਆਇਆ ਮੇਰੇ ਵੀਰੋ ਤੇ ਸਾਹਮਣੇ ਗੋਲੂ ਦੀ ਬਾਲ ਹੈ ਆ ਚੱਕਰ ਤੇ ਕਦੇ ਟੱਕਰ ਕਦੇ ਕਦੇ ਦੇਖਣ ਨੂੰ ਮਿਲਦੀ ਹੈ ਆ ਟੱਕਰ ਤੇ ਚੱਕਰ ਕਦੇ ਕਦੇ ਦੇਖਣ ਨੂੰ ਮਿਲਦੀ ਹੈ ਬਾਲ ਜੇ ਮੁੰਡਾ ਬੋਲਡ ਕਰਦਾ 100 ਰੁਪਏ ਦੀ ਬੋਲਡ ਹੋਣੀ ਹੈ ਮਿੱਤਰਾ ਵੀ 100 ਰੁਪਏ ਦੀ ਵਿਕਟ ਗੋਲੂ ਹੋਣੀ ਹੈ 100 ਰੁਪਏ ਦੀ ਵਿਕਟ 100 ਰੁਪਏ ਦੀ ਵਿਕਟ ਹਾਇਰ ਹੁੰਦਾ ਇਹ ਵਿਕਟ 100 ਰੁਪਏ ਦੀ ਸੀ 100 ਰੁਪਏ ਦੀ ਲਓ ਸਾਹਮਣੇ ਫੇਰ ਮੈਦਾਨ ਵਿੱਚ ਇੱਕ ਤੋਂ ਦੂਜੇ ਦੀ ਮੰਗ 2 ਰਨ ਜਿਹੜੇ ਸਕੋਰ ਦੇ ਵਿੱਚ ਟੀਮ ਦੇ ਵਧੀਆ ਖੇਡਦੇ ਸਨ ਮੈਂ ਨਾ ਇਹ ਕੋਈ ਲੱਕੀ ਹੋ ਰਹੀ ਹੈ ਬੋਲਰ ਵੀ ਵਧੀਆ ਹੈ ਇਹਦਾ ਹੀ ਗੱਲ ਨਹੀਂ ਸਮੀਰ ਵਧੀਆ ਬੋਲਰ ਹੈਗਾ ਅਗਲੀ ਵਾਰੀ ਮੈਂ ਤੁਹਾਨੂੰ ਆਪਣੀ ਟੀਮ 'ਚ ਰੱਖਣਾ ਤੁਸੀਂ ਕੈਚ ਫੜਿਆ ਨਾ ਵਧੀਆ ਬੱਲੇ ਨਾ ਕੋਈ ਨਾ ਸ਼ਾਬਾਸ਼ ਸਾਡਾ ਵੀਰ ਹੈ ਜਸਤਾ ਬੱਗੀਆਂ ਜਸਤੀਆਂ ਵਾਲਾ ਬੰਦਾ ਉਹ ਵੀ ਕਹਿੰਦੇ ਲਾਈਵ ਦਾ ਬੰਦਾ ਧੰਨਵਾਦ ਉਸ ਵੀਰ ਦਾ ਜੀ ਉਹ ਵੀ ਕਹਿੰਦੇ ਲਾਈਵ ਮੈਂ ਕਹਿੰਦੇ ਸਾਡਾ ਵੀਰ ਜਸਤੀਆਂ ਵਾਲਾ ਬੰਦਾ ਦੁੱਪਟ ਚਾਹਲ ਸਾਡਾ ਵੀਰ ਹੈ ਵੀ ਜਿਹਨਾਂ ਦੀ ਬਦੌਲਤ ਤੇ ਮਾਂ ਬੋਲੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ 200 ਦੀ ਵਿਕਟ ਹੋਣੀ ਜੀ 200 ਦੀ ਪਰ 4 ਜੋੜ ਦਿੱਤਾ ਵਾਹ ਹੋਏ ਨੌਜਵਾਨ ਸਵਾਤੀ ਜੀ ਹੋਰ ਵੀ ਇੱਕ ਬਾਕੀ ਹੈ ਵਾਹ ਹੋ ਸਵੇਰ ਲਾਵੀ ਮਿੱਤਰ ਜੀ ਆਹ ਬੋਲ ਦੇ ਛੱਕਾ ਮਾਰ ਦੇਣਾ ਇੱਧਰ ਗੁਲਜਾਰ ਭਾਜੀ ਕਹਿੰਦੇ 500 ਦੇ ਦਾਂਗੇ ਵੀ 500 ਰੁਪਏ ਦਾ ਛੱਕਾ ਹੋਣਾ ਮਿੱਤਰਾ 500 ਦਾ ਵੀ 500 ਦੇ ਦਾਂਗੇ ਕੀ ਕਰਦੇ 100 ਰੁਪਇਆ ਰਾਜ ਭਾਈ ਵੱਲੋਂ 100 ਰੁਪਇਆ ਬਾਟੀ ਭਾਈ ਵੱਲੋਂ 200 ਦੀ ਵਿਕਟ 500 ਛੱਕਾ 200 ਦੀ ਵਿਕਟ 500 ਛੱਕਾ ਪਰ 1 ਰਨ ਦੇ ਵੱਧ ਫੋੜਦੇ ਨੌਜਵਾਨ ਵੀ 1 ਰਨ ਦੇ ਵੱਧ ਜਿਹੜੇ ਓਵਰ ਦੀ ਸਮਾਪਤੀ ਦੱਸੀਏ ਬਾਈ ਜੀ ਕਿੱਥੇ ਗੱਲ ਪੁੱਜੀ ਹੈ ਲਓ ਜੀ 4 ਓਵਰ 36 ਹੋ ਗਿਆ ਨੌਜਵਾਨ 4 ਓਵਰ 36 ਹੋ ਗਿਆ 1 ਓਵਰ ਦਾ ਖੇਡ ਬਾਕੀ ਹੈ 1 ਓਵਰ ਦਾ ਖੇਡ ਬਾਕੀ ਹੈ ਅਗਲਾ ਓਵਰ ਕਿਹੜਾ ਨੌਜਵਾਨ ਨੇ ਪਾਉਣਾ ਜਲਦੀ ਨਾਲ ਦੱਸੀਏ ਬਾਈ ਆਪਾਂ ਨਿਊ ਚੰਦਰ ਨਗਰ ਦੀ ਟੀਮ ਬੋਲਿੰਗ ਕਰਦੀ ਨਜ਼ਰ ਆ ਰਹੀ ਹੈ ਦੂਜੇ ਪਾਸੇ ਫਾਬੜਾ ਰੋਡ ਇੱਥੋਂ ਕਹਿੰਦੇ ਥੋੜ੍ਹੀ ਦੂਰੀ ਤੇ ਵਸਿਆ ਹੋਇਆ ਨਗਰ ਫਾਬੜਾ ਰੋਡ ਜਿੱਥੋਂ ਟੀਮ ਆਈ ਹੈ ਗੁਲਜਾਰ ਭਾਈ ਅਗਵਾਈ ਕਰ ਰਿਹਾ ਦੂਜੇ ਪਾਸੇ ਟੀਮ ਦੀ ਅਗਵਾਈ ਜਸਪਾਲ ਸਰ ਕਰ ਰਹੇ ਹੈ ਔਰ ਕਹਿੰਦੇ ਵੱਡੀ ਮੁਬਾਰਕਬਾਦ ਇਹਦੀ ਆਪਣੀ ਟੀਮਾਂ ਬਣਾ ਕੇ ਲੈ ਕੇ ਆਇਆ ਹੈ ਔਰ ਖੇਡ ਮੈਦਾਨਾਂ ਵਿੱਚ ਜਿਹੜੇ ਐਨ ਆਪਣੇ ਟੀਮਾਂ ਨੂੰ ਖਿਡਾ ਰਿਹਾ ਮੇਰੇ ਵੀਰੋ ਛੱਤੀ ਰਨਾਂ 10 ਰਨ ਆਇਆ ਪਿਛਲੇ ਓਵਰ ਦੇ ਵਿੱਚ 36 ਰਨਾਂ ਜੀ 3 ਓਵਰ ਉੱਧਰ ਗੁਲਜਾਰ ਭਾਜੀ ਕਹਿੰਦੇ ਆ ਆਹ ਓਵਰ 'ਚ ਭਾਵੇਂ ਚੌਕਾ ਵਜੇ
ਭਾਵੇਂ ਛੱਕਾ ਵਜੇ ਤੂੰ 200 ਰੁਪਇਆ ਹਰ ਛੱਕੇ ਚੁੱਕ ਕੇ ਦਿੱਤਾ ਜਾਣਾ ਨਾ ਵੀ ਸੁਮੇਲ ਖਿੱਚ ਲਾ ਤਿਆਰੀਆਂ ਮੁੰਡਿਆ ਬਈ ਬਾਲਰ ਦਾ ਨਾਮ ਭਰਾ ਬਣੇ ਜ਼ਰੂਰ ਦੱਸਦੇ ਕੌਣ ਹੈ ਜਸਪਾਲ ਬਾਈ ਪ੍ਰਿੰਸ ਪ੍ਰਿੰਸ ਨੇ ਬਾਲ ਪਾਉਣੀ ਹੈ ਮੇਰੇ ਵੀਰ ਪ੍ਰਿੰਸ ਨੇ ਅਰੇ ਪ੍ਰਿੰਸ ਤਗੜਾ ਹੋ ਗਿਆ ਹੀ ਨੌਜਵਾਨ ਦਾ ਤਗੜਾ ਹੋ ਗਿਆ ਜੀ ਉੱਧਰ ਗੁਲਜ਼ਾਰ ਭਾਜੀ ਕਹਿੰਦੇ ਵੀ ਹਰ ਛੱਕੇ ਦੇ ਹਰ ਚੌਕੇ ਤੇ ਕਹਿੰਦੇ 200 ਰੁਪਏ ਦਾ ਮਾਰ ਕੀਤਾ ਜਾਣਾ ਪਰ ਇੱਧਰ ਜਸਪਾਲ ਭਾਜੀ ਨੇ ਐਲਾਨ ਕਰ ਦਿੱਤਾ ਵੀ ਜਿੰਨੀਆਂ ਬਿਕਟਾਂ ਆਹ ਮੁੰਡਾ ਪ੍ਰਿੰਸ ਕੱਢੂ ਉਹਦਾ 200 ਰੁਪਏ ਦੇ ਦਾਂਗੇ ਵੀ ਜਿੰਨੀਆਂ ਬਿਕਟਾਂ ਮੁੰਡਾ ਪ੍ਰਿੰਸ ਕੱਢੂਗਾ 200 ਰੁਪਏ ਦੇ ਦਾਂਗੇ ਔਰ ਕਹਿੰਦਾ ਸਾਡਾ ਵੀਰ ਆ ਜੈ ਸੂਰੀਆ ਜਿਹੜਾ ਪਾਣੀ ਦੀ ਸੇਵਾ ਵੀ ਕਰ ਰਿਹਾ ਬਹੁਤ ਵੱਡਾ ਧੰਨਵਾਦ ਆ ਉਸ ਵੀਰ ਦਾ ਵੀ ਇਕੱਲੇ ਇਕੱਲੇ ਖਿਡਾਰੀ ਤੋਂ ਪਾਣੀ ਪਿਲਾਉਣ ਦੀ ਸੇਵਾ ਭਾਈ ਕਟਈਆ ਜੀ ਵਾਲੀ ਸੇਵਾ ਕਰ ਰਿਹਾ ਗੁਰਬਾਣੀ ਵਿੱਚ ਵੀ ਪਾਣੀ ਦਾ ਵੱਡਾ ਮਤ ਦਿੱਤਾ ਗਿਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਭਗਤ ਮਹੱਤ ਜਿਬ ਸਰਾਤ ਦੋਨੇ ਦਾਈ ਦਾਇਆ ਖੇਲੇ ਸਗਲ ਜਾਗਤ ਸੋ ਪਾਣੀ ਦੀ ਸੇਵਾ ਸਾਡਾ ਵੀਰ ਕਰਦਾ ਇਸ ਵੇਲੇ ਜਿਹੜੀ ਗਰਾਊਂਡ ਦੀ ਪਿੱਚ ਦੀ ਸਫਾਈ ਦੀ ਸੇਵਾ ਕਰ ਰਿਹਾ ਕਹਿੰਦੇ ਵੀਰ ਬਹੁਤ ਭਗਤ ਬੰਦਾ ਵੀ ਆਹ ਮੁੰਡਾ ਕਹਿੰਦੇ 50-50 ਕਿਲੋਮੀਟਰ ਬਾਈ ਜੀ ਸਾਈਕਲ ਤੇ ਪਾਣੀ ਪਿਲਾਉਣ ਚਲ ਜਾਂਦਾ ਵੀ ਇਹਨਾਂ ਦੇ ਮਾਣ ਸਨਮਾਨ ਆਪਾਂ ਨੂੰ ਜ਼ਰੂਰ ਕਰਨੇ ਚਾਹੀਦੇ ਆ ਦਸ ਵੀ 50 ਦਾ ਜਿਹਨਾਂ ਨੇ ਪਰਮਾਤਮਾ ਨੂੰ ਦਿੱਤਾ ਹੈ ਉਹਨਾਂ ਨੂੰ ਆਹ ਵੀ ਸਨਮਾਨ ਜ਼ਰੂਰ ਕਰਨਾ ਜ਼ਰੂਰ ਕਰਨਾ ਇਹ ਗੱਲ ਨੋਟ ਰੱਖੋ ਪ੍ਰੀਤੀ ਪੈਰ ਦੇ ਵੀ ਸਨਮਾਨ ਇਸ ਖਿਡਾਰੀ ਦਾ ਇਸ ਵੀਰ ਦਾ ਕੀਤਾ ਵੱਡਾ ਧੰਨਵਾਦ ਹੈ ਨਾਲ ਸਾਹਮਣੇ ਪ੍ਰਿੰਸ ਦੀ ਬਾਲ ਹੋਵੇਗੀ ਤੇ ਸੁਮੇਰ ਦੇ ਸਾਹਮਣੇ ਕਰਨਾ ਭਾਵੇਂ ਛੱਕਾ ਵਜੇ ਭਾਵੇਂ ਵਿਕਟ ਵਜੇ ਮੈਡਮ ਪ੍ਰੀਤੀ ਮੈਡਮ ਗੋਲੂ ਆ ਮੇਰੇ ਵੀਰੇ ਐਨ ਕਹਿੰਦੇ ਖੇਡ ਮਾਜ ਵੱਡੀ ਵੀ ਕਰਦਾ ਪਤਨ ਜਿਹੜਾ ਉਹ ਹੋ ਗਿਆ ਨੌਜਵਾਨਾਂ ਵੀ ਹੋ ਗਿਆ ਤਲਵਾਰਾਂ ਉਸ ਡਾਂਡੇ ਦੇ ਸੱਤ ਹੁੰਦੀਆਂ ਜਿੱਤਾਂ ਤੇ ਹਾਰਾਂ ਉਸ ਡਾਂਡੇ ਦੇ ਸੱਤ ਹੁੰਦੀਆਂ ਜਿੱਤਾਂ ਤੇ ਹਾਰਾਂ ਪ੍ਰੀਤੀ ਮੈਡਮ ਵੀ ਆਇਆ ਵਜੀ ਟੀਮ ਨੇ ਅਗਲੇ ਕਹਿ ਵੀ ਕਹਿੰਦੇ ਬਿੰਦਰ ਕਾਕੋ ਵਾਲੀ ਉਹਨਾਂ ਦੀ ਟੀਮ ਦੀ ਅਗਵਾਈ ਕਰਦਾ ਨਜ਼ਰ ਆਵੇਗਾ ਅੱਜ ਸ਼ੈਲੀ ਵੀ ਸਾਡਾ ਵੀਰ ਹੈ ਨੂਰ ਵਾਲੇ ਵਾਲਾ ਉਹ ਵੀ ਆਪਣੀ ਟੀਮ ਨਾਲ ਅਗਲੇ ਗਿਆ ਉਹਦੀ ਟੀਮ ਵੀ ਖੇਡਦੀ ਨਜ਼ਰ ਆਵੇਗੀ ਔਰ ਕਹਿੰਦੇ ਖੇਡ ਮੈਦਾਨਾਂ ਦੇ ਉੱਤੇ ਲਾਓ ਸਾਹਮਣੇ ਕਹਿੰਦੇ ਵੱਡੀ ਵਿਕਟ ਦਾ ਪਾਦਨ ਆਨੰਦ ਸਰ ਤੇ ਅਨੀਸ਼ ਸਰ ਉਹਨਾਂ ਵੱਲੋਂ ਪਾਣੀ ਪਿਲਾਉਣ ਵਾਲਾ ਸਾਡਾ ਵੀਰ ਜਾਸੂਰੀ ਹੈ ਉਹਦੇ ਵੱਲੋਂ ਉਹਦੇ ਲਈ 100 ਰੁਪਏ ਦਾ ਮਾਣ ਸਨਮਾਨ ਭੇਜਿਆ ਗਿਆ ਵੱਡਾ ਧੰਨਵਾਦ ਹੈ ਜੀ ਔਰ ਕਹਿੰਦੇ ਜਿਹੜਾ ਸਨਮਾਨ ਜਿਹੜੇ ਪਿੰਡਾਂ ਪਾਣੀ ਪਿਲਾਉਣ ਵਾਲੇ ਵੀਰ ਦਾ 50 ਰੁਪਏ ਦਾ ਸਨਮਾਨ ਜਿਹੜਾ ਸਾਡੇ ਬਾਕੀ ਭਾਜੀ ਲਾਓ ਸਾਹਮਣੇ ਕਹਿੰਦੇ ਪ੍ਰਿੰਸ ਨੇ ਵਿਕਟ ਦਾ ਪਤਨ ਕਰ ਦਿੱਤਾ ਬਾਈ ਜੀ ਲਾਓ ਜੀ 200 ਦੀ ਵਿਕਟ ਹੈ ਹਾਂਜੀ ਆਊਟ ਹੋ ਗਿਆ ਲਾਓ ਜੀ ਪਾਣੀ ਪਿਲਾਉਣ ਵਾਲੇ ਵੀਰ ਦਾ ਸਨਮਾਨ ਜਿਹੜਾ 50 ਰੁਪਏ ਸਾਡੀ ਮੈਡਮ ਨੇ ਪਹਿਲਾਂ ਡੱਗੀ ਜੀ 50 ਹੁਣ ਦੇ 100 ਰੁਪਏ ਦਾ ਮੈਡਮ ਸਾਡੀ ਮੈਡਮ ਜੀ ਪ੍ਰੀਤੀ ਉਹਨਾਂ ਵੱਲੋਂ 50 ਰੁਪਏ ਦਾ ਬਾਟੀ ਜੀ ਵੱਲੋਂ 100 ਰੁਪਏ ਦਾ ਅਨੰਦ ਸਰ ਦੇ ਗਣੇਸ਼ ਭਾਜੀ ਉਹਨਾਂ ਵੱਲੋਂ ਜਿਹੜਾ ਪਾਣੀ ਪਿਲਾਉਣ ਵਾਲਾ ਵੀਰ ਉਹਦਾ ਸਨਮਾਨ ਕੀਤਾ ਜਾਂਦਾ ਲਾਓ ਸਾਹਮਣੇ ਲਾਲੀ ਪ੍ਰਿੰਸ ਦੇ 400 ਰੁਪਇਆ ਹੋ ਗਿਆ ਬੱਚਾ ਲਾਲੀ ਮਿੱਤਰਾਂ ਨਾਲ ਗੁਲਜ਼ਾਰ ਭਾਜੀ ਲਾਲੀ ਮਿੱਤਰਾਂ ਪਾਣੀ ਪਿਲਾਉਣ ਵਾਲੇ ਵੀਰ ਦੀ ਜਿਹੜਾ ਸਨਮਾਨ ਕੀਤਾ ਜਾ ਰਿਹਾ ਮਿੱਤਰਾਂ ਧੰਨਵਾਦ ਕਰਦਾ ਲਾਓ ਸਾਹਮਣੇ ਕਹਿੰਦੇ ਖੇਡ ਮੈਦਾਨ ਵਿੱਚ ਇਸ ਵੇਲੇ ਪ੍ਰਿੰਸੀਪਲ ਨੇ ਪਾ ਲਿਆ ਪ੍ਰਿੰਸ 200 ਦੀ ਵਿਕਟ ਆ ਮਿੱਤਰਾਂ ਲਾ ਵੀ ਫਿੱਕੀ ਛੱਕਾ ਚੌਕਾ 200 ਰੁਪਏ ਦਾ ਗੁਲਜ਼ਾਰ ਭਾਜੀ ਵੱਲੋਂ ਹੋਣਾ ਕਿ ਭਾਜੀ ਕਹਿੰਦੇ 200 ਰੁਪਏ ਦੇ ਰਿਹਾ ਨੌਜਵਾਨ ਔਰ ਵੱਡਾ ਧੰਨਵਾਦ ਕਹਿੰਦੇ ਉੱਧਰ ਜਸਪਾਲ ਭਾਜੀ ਉਹ ਵੀ ਪੰਜਾਬੀ ਬੋਲੀ ਤੋਂ ਖੁਸ਼ ਹੋ ਕੇ ਕਹਿੰਦੇ ਵੱਡੇ ਮਾਣ ਸਨਮਾਨ ਭੇਜਦੇ ਇਸ ਵੇਲੇ ਖੇਡ ਮੈਦਾਨ ਵਿੱਚ ਇੱਕ ਰਨ ਤੇ ਦੂਜੇ ਦੀ ਮੰਗ ਕੀਤੀ ਗਈ ਹੈ ਵੀ 2 ਰਨ ਬੋਲੇ ਭੱਜ ਕੇ ਜੋੜ ਦਿੱਤੇ ਆ ਵੀ 2 ਰਨ ਦੇ ਵਿਰੁੱਧ ਹੋਰ ਗਏ ਭਾਈ ਪ੍ਰਿੰਸ ਖਿੱਚੋ ਨੌਜਵਾਨਾਂ ਤਿਆਰੀ ਪ੍ਰਿੰਸੋ ਖਿੱਚੋ ਨੌਜਵਾਨਾਂ ਵੀ 200 ਰੁਪਏ ਦੀ ਵਿਕਟ ਹੋਣੀ ਹੈ ਬੱਚਾ 200 ਰੁਪਏ ਦੀ ਵਿਕਟ ਹੋਣੀ ਹੈ ਵੀ ਵਿਕਟ ਜਿਹੜੀ 200 ਰੁਪਏ ਦੀ ਹੋਣੀ ਹੈ ਵੀ ਛੱਕਾ 400 ਰੁਪਏ ਦਾ ਹੋਣਾ ਮਿੱਤਰਾ 500 ਰੁਪਏ ਦਾ ਹੋਣਾ 500 ਰੁਪਏ ਦਾ ਵੀ ਛੱਕਾ 500 ਦਾ ਵਿੱਕੀ ਹੋਣਾ ਹੈ ਵਿੱਕੀ ਖਿੱਚੋ ਤਿਆਰੀ ਛੱਕਾ 500 ਤਾੜੀ ਮਾਰ ਦੇ ਤੇਰੀ ਭਰਾ ਬਣ ਜ਼ੋਰ ਦੇ ਨਾਲ ਵਾਹ ਪ੍ਰਿੰਸ ਵੀ ਜਿਹੜਾ ਕੰਮ ਅੱਜ ਗੋਲੂ ਨੇ ਨੀ ਕੀਤਾ ਜਿਹੜਾ ਕੰਮ ਨੰਦ ਨੇ ਨੀ ਕੀਤਾ ਜਿਹੜਾ ਕੰਮ ਅੱਜ ਕਸ਼ਿਸ਼ ਨੇ ਨੀ ਕੀਤਾ ਉਹ ਕੰਮ ਕਹਿੰਦੇ ਅੱਜ ਪ੍ਰਿੰਸ ਨੇ ਕਰ ਦਿੱਤਾ ਸਾਰਿਆਂ ਨੂੰ ਵਾਰੀ ਮਿਲੂ ਵੀ ਕਹਿੰਦੇ ਸਾਰਿਆਂ ਨੂੰ ਵਾਰੀ ਦੇ ਕੇ ਜਾਵਾਂਗੇ ਇੱਕ ਬਾਲ ਬਾਕੀ ਜਿੱਤ ਬੋਲ ਮੈਂ ਕਿਹਾ ਕਹਿੰਦੇ ਸਾਰਿਆਂ ਨੂੰ ਵਾਰੀ ਦੇ ਕੇ ਜਾਵਾਂਗੇ ਕੋਈ ਗੱਲ ਨੀ ਕੋਈ ਇੱਕ ਅੱਧਾ ਰਹਿ ਗਿਆ ਹੋਰ ਵਾਰੀ ਸਭ ਨੇ ਆਉਣੀ ਹੈ ਮਿੱਤਰਾ ਜਸਪਾਲ ਭਾਜੀ ਦੀਜੀ ਵੀ 200 ਦੀ ਛੱਕਾ ਚੌਕਾ 500 ਰੁਪਏ ਦਾ
ਗੁਲਜ਼ਾਰ ਸਾਹਿਬ ਦੇ ਪੈਸੇ ਬਚ ਗਏ ਆ ਗੁਲਜ਼ਾਰ ਸਾਹਿਬ ਦੇ ਪੈਸੇ ਬਚ ਗਏ ਗੁਲਜ਼ਾਰ ਸਾਹਿਬ ਜੀ ਕਹਿੰਦੇ 500 ਦਾ ਛੱਡਾ ਹੋਵੇਗਾ ਕਹਿੰਦੇ ਕੋਈ ਤਾਂ ਜੇ ਤੂੰ ਕਟਾ ਲਓ ਵੀ ਵਿਕਟ ਤਾਂ 200 ਹੋਵੇਗਾ 100 ਤੇ ਅਨਿਕੇਤ ਵੱਲੋਂ 200 300 ਦੀ ਵਿਕਟ ਹੋਗੀ 400 ਦੀ ਵਿਕਟ 300 ਦੀ ਵਿਕਟ ਬੱਲੇ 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 ਟਾਰਗੇਟ ਦੱਸੀ ਆਪਾਂ ਕਿੰਨੇ ਦਾ ਸੱਟ ਹੋਇਆ ਜੀ ਟਾਰਗੇਟ ਇੱਕ ਵਾਰੀ ਯਾਰੋ ਲੱਗਿਆ ਬੇਲਾ ਮੁੜ ਕੇ ਹੱਥੇ ਆਉਂਦਾ ਨੀ ਇੱਕ ਵਾਰੀ ਯਾਰੋ ਲੱਗਿਆ ਬੇਲਾ ਮੁੜ ਕੇ ਹੱਥੇ ਆਉਂਦਾ ਨੀ ਪਹਿਲੀ ਬਾਅਦ ਇੱਕ ਰਾਣੀ ਜਦੋਂ ਜੁੜਦਾ ਨਜ਼ਰ ਆਵੇਗਾ ਮਿੱਤਰਾ ਇੱਕ ਰਾਣੀ ਜਿਹੜੇ ਇੱਕ ਰਾਣੀ ਉਹ ਛੋੜਦਾ ਨਜ਼ਰ ਆਵੇਗਾ ਇੱਕ ਕਰਕੇ ਮੁੰਡਿਆਂ ਨੇ ਮੈਨੂੰ ਦੱਸਿਆ ਵੀ ਅੱਜ ਨਿਊ ਚੰਦਰ ਨਗਰ ਵਾਲਾ ਨੇ ਇੱਕ ਕਰਕੇ ਟੀਮ ਨੂੰ ਅੱਗੇ ਲੈ ਜਾਣਾ ਇੱਕ ਰਨ ਕਰਕੇ ਅੱਗੇ ਲੈ ਜਾਣਾ ਔਰ ਇਸ ਵੇਲੇ ਹੋਰ 500 ਦੀ ਵਿਕਟ ਹੋਵੇਗੀ ਆਹ ਵਿਕਟ ਵੀ 500 ਦੀ ਗੁਲਜ਼ਾਰ ਭਾਜੀ ਕਹਿੰਦੇ 500 ਦੇ ਦੇਣਗੇ 500 ਦੇ ਦੇਣਗੇ ਪਰ ਇੱਕ ਰਨ ਜਿਹੜਾ ਨਹੀਂ ਛੋੜਦਾ ਨਜ਼ਰ ਪਰ ਇੱਕ ਰਨ ਮਿੱਤਰਾਂ ਲੈਣਾ ਪੈਣਾ ਬਿਸ ਫੀਲਡ ਇੱਕ ਰਾਂ ਦੇ ਵਾਧੇ ਹੋਣਗੇ ਫਾਪੜਾ ਵਾਲਿਆ ਇਸ਼ਾਰਾ ਕਰ ਹਜ਼ਾਰ ਰੁਪਏ ਦੀ ਹੈ ਗੁਲਜ਼ਾਰ ਭਾਜੀ ਕਹਿੰਦੇ 1000 ਰੁਪਏ ਦੀ ਵਿਕਟ ਫੋੜੀਆਂ ਨੌਜਵਾਨ ਵਾਹ ਬਾਈ ਮੁੰਡੇ ਦੀ ਬਾਤ ਸੱਚੀ ਸੋਹਣੀ ਲੱਗੇ ਦਿਲੋਂ ਤਾੜੀ ਮਾਰ ਦਿਓ ਭਾਵੇਂ ਰੰਗ ਕੋਈ ਜਿੱਤੇ ਕੋਈ ਹਾਰੇ ਪਰ ਆਹ ਮੁੰਡੇ ਨੇ ਬਾਕੀ ਜ਼ੋਰ ਲਾਇਆ ਕਿਉਂਕਿ ਜ਼ੋਰ ਤੇ ਜਵਾਨੀ ਹੁੰਦੇ ਉਮਰਾਂ ਦੇ ਖੇਡ ਦੀ ਵੀ ਇਹਦੇ ਵਿੱਚ ਹੁੰਦੇ ਯਾਰੋ ਸਾਧਾਂ ਵਾਲੇ ਪੇਟ ਦੀ ਇਹਦੇ ਵਿੱਚ ਹੁੰਦੇ ਯਾਰੋ ਸਾਧਾਂ ਵਾਲੇ ਪੇਟ ਦੀ 1000 ਰੁਪਏ ਦੀ ਵਿਕਟ ਆ ਨੌਜਵਾਨ ਇਹ ਗੱਲ ਨੋਟ ਰੱਖੀ 1000 ਰੁਪਏ ਦੀ ਵਿਕਟ ਹੈ ਇੱਥੇ ਓਵਰ ਦੀ ਸਮਾਪਤੀ ਤੇ 31 ਰਨ ਆਈ ਤਾੜੀ ਮਾਰ ਕੇ 2 ਰਨਾਂ ਦੇ ਉੱਪਰ ਲਾਇਆ ਮੁੰਡੇ ਨੇ 2 ਰਨਾਂ ਦੇ 12 ਬੋਲਾਂ ਦੇ ਵਿੱਚ ਹਾਲੇ ਵੀ 10 ਰਨ ਬਾਕੀ ਹੈ ਲੱਕੀ ਬਾਈ ਸਮਝਾ ਲਾ ਠੁੱਲੇ ਬੇਲਾਂ ਦਾ ਹਜੇ ਵੀ ਕੁਝ ਨੀ ਵਿਗੜਿਆ ਕਾਫ ਕੋਕਰੀ ਕਹਿੰਦਾ ਕੁਝ ਵੀ ਹੋ ਜਾਂਦਾ ਬਾਕੀ ਬੋਲਦੇ ਵੀਰੇ ਜਿਹੜੇ ਪਹਿਲਾਂ ਮੈਚ ਹੋ ਕੇ ਆ ਰਹੇ ਨਾ ਕਿ ਹੋਰ ਕੋਈ ਨੀ ਕੋਈ ਲਾਦੀ ਪੁਰਾਣੀ ਦਿਖਾ ਦੋ ਤੇ ਹਾਂ ਬਹੁਤ ਅੱਛਾ ਬਿੱਕੀ ਬਾਈ ਨਹੀਂ ਨਵੀਂ ਤੁਸੀਂ ਚੇਂਜ ਕਰਨੀ ਹੈ ਚੇਂਜ ਕਰਨੀ ਬੋਲ ਆਓ ਦਿਖਾ ਦੋ ਤਾੜੀ ਮਾਰਦੇ ਜ਼ੋਰ ਦੇ ਨਾਲ ਪੁਰਾਣੀਆਂ ਹੈ ਗੁਲਜ਼ਾਰ ਭਾਜੀ ਕਹਿੰਦਾ ਪਾਵੇਂ ਬਿੱਕੀ ਨੂੰ 500 ਰੁਪਏ ਦੇ ਦੇਣਾ ਗੁਲਜ਼ਾਰ ਭਾਜੀ ਕਹਿੰਦੇ ਬਿੱਕੀ ਨੇ ਆ ਨਵੀਂ ਜਿਹੜਾ ਬਣੀ ਕਸਾ ਲੈਣੇ ਆ ਕਸ਼ਾ ਕਸਾਰਾ ਕਾਸ਼ ਸਾਹਮਣੇ ਛੋਟੇ ਖਿਲਾੜੀ ਪੂਰੇ ਚੋਟੀ ਦੇ ਆ ਵੀ ਜਿਨ੍ਹਾਂ ਨੇ ਪਿਛਲੇ ਓਵਰਾਂ ਵਿੱਚ ਵਾਧੂ ਰਨ ਜੋੜਿਆ ਔਰ ਆਹ ਮੁੰਡੇ ਨੇ ਸਿਰਫ 2 ਰਨ ਦਿੱਤੇ ਜਿੱਥੇ ਕਹਿੰਦੇ ਪਹਿਲੇ ਓਵਰ 'ਚ 20 ਆਇਆ ਨਾ ਉੱਥੇ ਆਹ ਮੁੰਡੇ 2 ਰਨ ਦੇ ਉੱਪਰ ਲਾ ਦਿੱਤਾ ਲੈ ਗੁਲਜ਼ਾਰ ਭਾਜੀ ਮੈਂ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ ਆਉਂਦੇ ਸਾਲਾਂ ਦੇ ਵਿੱਚ ਜੇ ਟੀਮ ਲੈ ਕੇ ਆਵੋਗੇ ਨਾ ਅਗਲੇ ਮੈਚਾਂ ਵਿੱਚ ਆਹ ਮੁੰਡੇ ਦੀ ਸ਼ੁਰੂਆਤ ਕਰਵਾਇਓ ਫਿਰ ਤੁਹਾਡੀ ਟੀਮ ਜ਼ਰੂਰ ਅੱਗੇ ਜਾਵੇ ਕਿਉਂਕਿ ਸ਼ੁਰੂਆਤੀ ਓਵਰ ਜਿਹੜੇ ਬੜੇ ਕੀਮਤੀ ਹੁੰਦੇ ਆ ਕਿ ਜੇ ਟੀਮ ਸਾਹਮਣੇ ਇੱਕ ਵਾਰੀ ਰੁਕ ਜੇ ਨਾ ਪਿਛਲੇ ਬੈਟਸਮੈਨ ਤੇ ਪ੍ਰੈਸ਼ਰ ਪੈ ਜਾਂਦਾ ਇਹ ਗੱਲ ਸਾਰਿਆਂ ਨੂੰ ਪਤਾ ਜੇ ਪਹਿਲੇ 'ਚ 20 ਆ ਗਏ ਨਾ ਫਿਰ ਦੂਜੇ ਪਾਸੇ ਬਾਕੀ ਬੋਲਰਾਂ ਦਾ ਮਨੋਬਲ ਟੁੱਟ ਜਾਂਦਾ ਫਿਰ ਦੂਜੀ ਟੀਮ ਦਾ ਜਿਹੜਾ ਮਨੋਬਲ ਉਹ ਉੱਚਾ ਹੋ ਜਾਂਦਾ ਪਰ ਉੱਚਾ ਹੋਣਾ ਵੀ ਚਾਹੀਦਾ ਕਿਉਂਕਿ ਖੇਡ ਕ੍ਰਿਕਟ ਹੈ ਔਰ ਇਸ ਵੇਲੇ ਖੇਡ ਬਣਾ ਕੇ ਬਾਲ ਦੱਸੋ ਜੀ ਵਿਸ਼ਾਲ ਨੇ ਬੋਲ ਪੜ੍ਹੇ ਇਸ਼ਾਰੇ ਨੌ ਆ ਜੀ ਥੱਲੇ ਡਿੱਗੀ ਆ ਦੋ ਬਾਲਾ ਦੱਸੀ ਜੀ ਦੂਜੇ ਅੰਪਾਇਰ ਦੱਸੋ ਜੀ ਦੋਨੇ ਅੰਪਾਇਰ ਠੀਕ ਆ ਜੀ ਦੋਨੇ ਅੰਪਾਇਰ ਇੱਕ ਵਾਰੀ ਆਪਸ ਵਿੱਚ ਸਹਿਮਤੀ ਕਰਦੇ ਬਾਹਰ ਬੋਲ ਜੀ ਇੱਕ ਵਾਧੂ ਰਨ ਜੋੜਦੇ ਉੱਧਰ ਗੁਲਜ਼ਾਰ ਭਾਜੀ ਕਹਿੰਦੇ ਜੇ 3 ਰਨਾਂ ਤੋਂ ਘੱਟ ਓਵਰ ਲਾਉਂਦਾ ਮੁੰਡਾ ਜਾਂ ਮੁੰਡਾ ਹਰ ਇੱਕ ਵਿਕਟ ਕੱਢਦਾ ਵੀ 200 ਰੁਪਏ ਕੁਛ ਦੱਸੇ ਭਾਜੀ 200 ਰੁਪਏ ਦੀ ਵਿਕਟ ਹੋਣੀ ਹੈ ਜੇ 3 ਗੋੜਾਂ ਦੇ ਓਵਰ ਲਾਉਂਦਾ ਮੈਨੂੰ ਲੱਗਦਾ ਜੀ ਬਾਕੀਦਾਰ ਨੇ ਇੱਥੇ ਦਿੱਤੇ ਆ ਮੈਨੂੰ ਲੱਗਦਾ ਇੱਕ ਵਾਧੂ ਰਨ ਤੇ ਜਾਂਦਾ ਹੋ ਹੀ ਗਿਆ 3 ਹੋ ਹੀ ਗਏ ਵਾਈਡ ਬੋਲ ਤੇ 3 ਤੋਂ 4 ਹੋ ਗਏ ਜੀ ਹਰ ਇੱਕ ਬਾਲ ਤੇ ਵਿਕਟ 200 ਰੁਪਏ ਹਰ ਇੱਕ ਬਾਲ ਤੇ ਵਿਕਟ 200 ਰੁਪਏ 6 ਰਨ ਬਾਕੀ ਹੈ ਸਿਰਫ ਨੌਜਵਾਨਾਂ ਵੀ 6 ਰਨ ਜਿਹੜੇ ਜਿੱਤਣ ਲਈ ਬਾਕੀ ਹੈ 5 ਰਨ ਬਾਕੀ ਮਾਫੀ ਚਾਹੁੰਦੇ ਜੀ 5 ਰਨ ਬਾਕੀ ਹੈ ਔਰ ਜਦੋਂ ਕਿਸ ਵੇਲੇ ਸਾਹਮਣੇ ਕਸ਼ੀਸ਼ ਸਾਹਮਣਾ ਕਰਦਾ ਔਰ 1 ਰਨ ਦੇ ਵਾਧੇ ਗੁਲਜ਼ਾਰ ਭਾਜੀ ਦਾ ਜੇ ਵੱਡਾ ਮਾਣ ਸਨਮਾਨ ਕਰਨਾ ਮੈਂ ਦੱਸਿਆ ਵਿਸ਼ਾਲ ਇੱਕ ਵਿਕਟ 200 ਦੇ ਦਾਂਗੇ ਆਹ ਅਨੰਦ ਸਾਹਮਣੇ ਲੈ ਵੀ ਅਨੰਦ
ਬੜਾ ਟਾਈਮ ਹੋ ਗਿਆ ਮਤਲਬ ਆਪਣੇ ਚੌਕੇ ਛੱਡਾ ਬਾਉਂਡਰੀ ਤੇਰੇ ਬੰਦੇ ਚੋਂ ਨਿਕਲ ਹੀ ਨਹੀਂ ਰਹੋ ਜਬਦਾ ਤੂੰ ਦੁਨੀਆ ਕਹਿੰਦੀ ਵੀ ਛੱਡਾ ਮਾਰ ਕੇ ਜਿਟਾਊਗਾ ਤੂੰ ਦੁਨੀਆ ਕਹਿੰਦੀ ਛੱਡਾ ਮਾਰ ਕੇ ਜਿਟਾਊਗਾ ਲਾ ਵੀ ਦਾਦੇ ਦੀ ਗੱਲਾਂ ਚ ਨਾ ਛੱਡਾ ਮਾਰ ਕੇ ਜਿਟਾ ਜੇ ਮਤਲਬ ਤੂੰ ਛੱਡਾ ਮਾਰ ਕੇ ਜਿਟਾਓ ਨੌਜਵਾਨਾਂ ਛੱਡਾ ਮਾਰ ਕੇ ਜਿਟਾ ਤੂੰ ਦੁਨੀਆ ਛੱਡੇ ਚੌਕੇ ਦੇਖਣ ਨੂੰ ਬੈਠੀ ਆ ਤੂੰ ਜੇ ਛੱਡਾ ਮਾਰਦਾ ਨਾ ਮਾਨਸਰਮਾਨ ਆਪ ਹੀ ਹੋ ਜਾਣਿਆ ਔਰ ਤਾੜੀ ਲੋਕਾਂ ਨੇ ਆਪਣੇ ਆਪ ਮਾਰ ਦੇਣੀਆਂ ਤੂੰ ਤਾੜੀ ਲੋਕਾਂ ਨੇ ਆਪਣੇ ਮਾਰ ਦੇਣੀਆਂ ਲਾ ਜੀ ਜੇ ਗੁਰਜਾਰ ਸਰ ਦੀ ਟੀਮ ਆ ਜਿੱਤਦੀ ਆ ਨਾ ਰਾਜ ਭਾਜੀ ਕਹਿੰਦੇ ਰਾਜ ਮਲਿਕ ਭਾਈ ਕਹਿੰਦੇ 1100 ਦੇ ਦੇਗੇ ਪੂਰੀ ਟੀਮ ਨੂੰ ਵੀ ਜੇ ਅੱਜ ਗੁਰਜਾਰ ਸਰ ਦੀ ਟੀਮ ਜਿੱਤਦੀ ਆ 5 ਰਨ ਬਾਕੀ 4 ਰਨ ਬਾਕੀ 4 ਰਨ ਬਾਕੀ ਆ ਔਰ ਇਸ ਵੇਲੇ ਖੇਡ ਮੈਦਾਨ ਵਿੱਚ 1 ਰਨ ਜੁੜ ਗਿਆ ਮੇਰੇ ਵੀਰੋ ਦੂਜੇ ਦੀ ਮੰਗ ਤੇ 2 ਰਨ ਜਿਹੜੇ ਜ਼ਮੀਨ ਤੌਰ ਤੇ ਹੋਣ ਗਏ ਲਓ ਸਾਹਮਣੇ 2 ਰਨ ਉਹ ਹੋ ਚੁੱਕੇ ਸੀਗੇ ਟੀਮਾਂ ਤਿਆਰੀ ਖੇਡਣ ਦੀ ਜੀ ਰਾਇਲ ਕਿੰਗਸ ਤੇ ਰਾਇਲ ਪੈਂਥਰ ਪ੍ਰੀਤੀ ਮੈਡਮ ਦੀ ਟੀਮ ਆ ਤੇ ਸ਼ੈਲੀ ਭਾਜੀ ਦੀ ਟੀਮ ਇਹ ਸਾਹਮਣਾ ਕਰ ਗਿਆ ਲਓ ਜੀ ਸਾਹਮਣੇ ਖੇਡਣ ਸਰਪਾਸ ਨੂੰ ਪਤਾ ਹੀ ਹੈ ਕਿ ਨਹੀਂ ਖੇਡਣਾ ਵਾ ਜਿੱਦਣਾ ਵਾ ਬੱਲੇ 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 6 ਦੇ ਨਾਲ ਜਿਹੜਾ ਉਹ ਮੈਚ ਵਾ ਜਿੱਤ ਗਈ ਟੀਮ ਜਸਪਾਲ ਭਾਈ ਦੀ ਟੀਮ ਜਿੱਤੂ ਆ ਵੱਡੀ ਮੁਬਾਰਕਬਾਦ ਹੈ ਜੀ ਔਰ ਜਿਹੜੀ